ਅੱਜ ਕੱਲ੍ਹ ਲੋਕਾਂ 'ਚ ਭੁੱਖ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਹੈ ਕਿ ਉਹ ਸਾਜ ਮੰਗੇ ਬਗੈਰ ਵਿਆਹ ਹੀ ਨਹੀਂ ਕਰਦੇ। ਪਿਛਲੇ ਦਿਨੀ ਪੱਟੀ ਤੋਂ ਇੱਕ ਕਾਲ ਰਿਕਾਰਡਿੰਗ ਸਾਹਮਣੇ ਆਈ ਸੀ ਜਿਸ ਵਿੱਚ ਨਨਾਣ ਕੁੜੀ ਕੋਲੋਂ ਦਾਜ ਮੰਗ ਰਹੀ ਸੀ। ਹੁਣ ਇੱਕ ਨਵੀਂ ਕਾਲ ਰਿਕਾਰਡਿੰਗ ਸਾਹਮਣੇ ਆ ਗਈ ਹੈ ਜਿਸ ਵਿੱਚ ਸਹੁਰਾ ਆਪਣੀ ਨੂੰਹ ਕੋਲੋਂ ਦਾਜ ਮੰਗ ਰਿਹਾ ਹੈ। ਸਹੁਰੇ ਨੇ ਇਸ ਤਰੀਕੇ ਨਾਲ ਨੂੰਹ ਨਾਲ ਗੱਲ ਕੀਤੀ ਕਿ ਕੁੜੀ ਨੂੰ ਰਵਾ ਹੀ ਛੱਡਿਆ। ਇਹ ਕਾਲ ਰਿਕਾਰਡਿੰਗ ਨਾਭੇ ਦੇ ਇੱਕ ਸਰਪੰਚ ਦੀ ਦੱਸੀ ਜਾ ਰਹੀ ਹੈ ਜੋ ਕਿ ਆਪਣੀ ਨੂੰਹ ਨੂੰ ਫੋਨ ਕਰ ਰਿਹਾ ਹੈ। ਹਾਂਜੀ ਹਾਂ ਕਰਾ ਦਿਓ, ਕਰ ਲਓ ਤੁਸੀਂ ਗੱਲ ਕਰ ਲਈ ਮੇਰੇ ਨਾਲ ਕਰ ਲਓ ਜਿਵੇਂ ਕਰਨੀ। ਮੈਂ ਤੁਹਾਡੇ ਨਾਲ ਹੀ ਕਰਾਨੇ ਉਹਨੂੰ, ਮੈਂ ਥੋੜਾ ਇੱਧਰ ਰੋਲਾ ਪਾਈ ਲਿਓ, ਬਿਜਲੀ ਫਿਟਿੰਗ ਕਰਦੇ ਸੀਗੇ ਉਹਨਾਂ ਸਾਈਡ ਤੇ। ਪਾਸੇ ਕਰ ਲਓ ਤੁਸੀਂ। ਹਾਂਜੀ ਪਾਸੇ ਹੋ ਕੇ ਕਰੀ ਜਾਂਦੇ ਆ। ਹਾਂ ਹਾਂ ਬੋਲੋ। 1.5 ਲੱਖ, ਹਾਂ 1.5 ਲੱਖ ਦੀ ਗੱਲ ਹੋਈ ਸੀ। ਅੱਛਾ ਹਾਂ, ਉਹਦੇ ਚ ਫਿਰ ਕੀ ਫਰਕ ਪੈ ਗਿਆ ਤੁਹਾਨੂੰ? ਉਹਨੂੰ ਜਗ੍ਹਾ ਤਾਂ ਲੋੜ ਪਾਈ ਬੈਠਾ, ਮੈਨੂੰ ਤਾਂ ਅੱਜ ਦੱਸਿਆ ਉਹਨੇ। ਜੱਗੇ ਨੂੰ ਤਾਂ ਮੈਂ ਗੱਲ ਸਾਰੀ ਦੱਸ ਦਿੱਤੀ ਸੀਗੀ, ਉਹਨਾਂ ਨੇ ਤਾਂ ਕੁਛ ਨੀ ਬੋਲਿਆ, ਕੁਛ ਨੀ ਕਿਹਾ। ਨਹੀਂ ਫਿਰ ਤੁਹਾਡੀ ਤਾਂ ਆਪ ਦੀ ਗੱਲ ਆ, ਜਿਹੜੀ ਤੂੰ ਮੇਰੇ ਨਾਲ ਗੱਲ ਹੋਈ ਆ ਉਹ ਤਾਂ ਸਿਰੇ ਚੜ੍ਹਨੀ ਚਾਹੀਦੀ ਆ ਨਾ। ਕਿ ਐਵੇਂ ਕਹਿੰਦੇ ਸੀਗੇ ਕਿ 1.25 ਲੱਖ ਦੀ ਗੱਲ ਹੋਈ ਸੀਗੀ ਕਿ ਸਮਾਨ ਨਹੀਂ ਕਰਦੇ। ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, 2.5 ਲੱਖ ਦੀ ਗੱਲ ਹੋਈ ਹੈ, 1.25 ਲੱਖ ਦੀ ਗੱਲ ਨਹੀਂ ਹੋਈ। ਮੈਂ ਤਾਂ 2.5 ਲੱਖ ਕਿਹਾ ਸੀਗਾ, ਕਿਤੇ ਦੇਵੋਂਗੇ ਤਾਂ ਵਿਆਹ ਹੁਣ ਆ ਜਾਣਗੇ, ਨਹੀਂ ਆਉਂਦੇ ਨਹੀਂ ਤਾਂ ਬਸ ਗੱਲ ਮੁੱਕ ਗਈ। ਬਸ ਸਾਡਾ ਕੋਈ ਉਹ ਨਹੀਂ ਗਾ ਤੁਹਾਡੇ ਨਾਲ, ਚਿੱਟਾ ਜਵਾਬ ਦੇ ਦੂੰਗਾ ਮੈਂ ਤਾਂ। ਤੁਸੀਂ ਐ ਕਰੋਗੇ ਨਾ ਪੁੱਤ, ਮੈਨੂੰ ਪਤਾ ਲੱਗੀ ਜਾਂਦਾ ਤੁਹਾਡਾ, ਤੁਸੀਂ ਬੰਦੇ ਹੋਰ ਹਿਸਾਬ ਦੇ ਹੋ। ਨਹੀਂ ਤੁਸੀਂ ਬੰਦੇ ਹੋਰ ਹਿਸਾਬ ਦੇ, ਮੈਨੂੰ ਤਾਂ ਕੋਈ ਹਿਸਾਬ ਨਹੀਂ ਆਉਂਦਾ ਤੁਹਾਡਾ। ਸਾਡਾ ਮੇਰਾ ਚਿੱਟਾ ਜਵਾਬ ਆ ਜਮਾ ਤੁਹਾਨੂੰ, ਜਮਾ ਤੁਸੀਂ ਬੰਦੇ ਹੋਰ ਹਿਸਾਬ ਦੇ ਹੋ ਨਿਕਲ ਗਏ। ਅਸੀਂ ਪਾਪਾ ਜੀ ਬੰਦੇ ਜੇ ਤਾਂ ਮੇਰੀ ਜਿਹੜੀ ਗੱਲ ਆ, ਇਹ ਤਾਂ ਮੇਰੀ ਗੱਲ ਤੇ ਉੱਪਰ ਜਾਓਗੇ ਤੁਸੀਂ, ਮੈਂ ਵਿਆਹ ਆਉਂਗਾ ਮੁੰਡੇ ਨੂੰ ਨਹੀਂ ਆਉਂਦਾ ਨੀ, ਬਸ ਗੱਲ ਹੀ ਮੁੱਕ ਗਈ। ਤੂੰ ਮੈਨੂੰ ਸਿਰੇ ਦੱਸ ਦਿਓ, ਸਿਰੇ ਦਿਲਾ ਦਿਓ ਗੱਲ ਮੇਰੀ। ਗੱਲ ਕਿਉਂ ਸਿਰੇ ਨਹੀਂ ਕਰ ਜੀ, ਵਿਚੋਲੇ ਜਿਹੜੇ ਵਿਚੋਲੇ ਸੌ, ਤੁਹਾਨੂੰ ਦੱਸਿਆ ਸੀ ਗੱਪੀ ਬੰਦੇ ਆ, ਗੱਪੀ ਬੰਦੇ ਆ ਤੁਸੀਂ, ਜਿਹੜੀ ਗੱਲ ਕਰੀ ਹੈ ਗੱਲ ਤੇ ਸਿਰੇ ਚੜ ਜਾਓ, ਜਿਹੜਾ ਚੜੋ ਠੀਕ ਆ, ਨਹੀਂ ਮੇਰਾ ਚਿੱਟਾ ਜਵਾਬ ਆ ਬਸ ਤੁਹਾਨੂੰ। ਰਿਸ਼ਤੇਦਾਰੀ ਨੀ ਕੋਈ ਵੀ, ਰੋ ਨਾ ਪੁੱਤ ਨੂੰ ਤੈਨੂੰ ਬਿਨਾ ਗੱਲ ਸੁਣ, ਗੱਲ ਸੁਣੀ। ਹੈਲੋ ਹਾਂਜੀ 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 ਸਮਾਨ ਜ਼ਰੂਰਤ ਨੀ ਗੀ, ਫਰਿਜ ਤਾਂ ਉਹਨੂੰ ਵੱਡੀ ਆਖਿਆ ਸੀ ਉਹਨਾਂ ਨੂੰ ਜਿਹੜੇ ਬੰਦੇ ਸਾਹਮਣੇ ਚ ਬੈਠੇ ਆ ਨਾ, ਵੀ ਸਾਡੇ ਮਸ਼ੀਨ ਹੈਗੀ ਆ ਜਿਹੜੇ ਧੋਣ ਵਾਲੀ, ਕੂਲਰ ਹੈਗਾ ਚੱਲ ਕੂਲਰ ਸਾਨੂੰ ਤਾਂ ਲੋੜ ਨੀ, ਜਵਾਕਾਂ ਕੋਲ ਹੈਗਾ ਕੂਲਰ, ਸਾਡੇ ਦੋ ਤਿੰਨ ਪਏ ਆ। ਅੱਛਾ ਜਿਹੜੇ ਉਹ ਬੰਦੇ ਆ 1000 ਮੈਂ ਆਖਿਆ ਵੀ 100% ਕੱਪੀ ਹੁੰਦਾ, 100% ਕੱਪੀ ਆ ਉਹ ਬੰਦੇ।
ਨਹੀਂ ਕਿਹੜੇ? ਅੱਛਾ ਉਹ ਚੁੱਲੇ ਬਣੇ ਆ। ਅੱਛਾ ਉਹੀ ਤਾਂ ਮੈਂ ਗੱਲ ਕਰੀ ਨਾ, 101% ਗੱਪੀ ਹੈ। ਇੱਕ ਤਾਂ ਉਹ ਤਾਂ ਜੋ ਨਾ ਤਾਂ ਜਿੱਦਣ ਦੇ ਉਹ ਵਿਆਹ ਦੇ ਕੇ ਗਿਆ ਸਾਡੇ ਕੋਲੇ, ਸਾਨੂੰ ਦੱਸੇਗਾ ਉਹਨੇ ਨਾ ਸਾਡੇ ਕੋਲੇ ਨੀ ਆਏ, ਸਾਨੂੰ ਕੁਛ ਨੀ ਦੱਸਿਆ ਇਹਨਾਂ ਨੇ ਉਹਦੇ ਨਾਲ ਵੀ, ਸਾਨੂੰ ਕੀ ਦੱਸਿਆ ਕੀ ਨਹੀਂ, ਕੋਈ ਤੁਹਾਨੂੰ ਦੱਸ ਤੁਸੀਂ ਕੀ ਕਿਹਾ ਇਹਨਾਂ ਨੂੰ, ਸਾਡੇ ਕੋਲੇ ਆਏ ਨੀ ਕਦੇ। ਚਲੋ ਕੋਈ ਗੱਲ ਨੀ ਜੀ ਫਿਰ, ਚਲੋ ਕੋਈ ਨੀ। ਨਹੀਂ ਬਾਈ ਜੀ ਗੱਲ ਸੁਣ ਲਓ, ਮੈਂ ਤਾਂ ਵੀ ਸਪਸ਼ਟ ਗੱਲਾਂ ਕਰ ਲਓ, ਮੇਰੇ ਨਾਲ ਤਾਂ ਮੈਂ ਸਿੱਧੀਆਂ ਉਹਨਾਂ ਨੂੰ ਸ਼ਕਤੀ ਕੱਢ ਦਿਓ ਵਿੱਚੋਂ। ਉਹ ਤਾਂ ਜੀ ਤੁਸੀਂ ਰੱਖਣਾ ਉਹਨਾਂ ਨੂੰ, ਤੁਸੀਂ ਕੱਢਿਆ ਆਪਾਂ ਤਾਂ ਉਹਨਾਂ ਨੂੰ ਨਹੀਂ। ਇਹ ਤਾਂ ਤੁਸੀਂ ਤੁਹਾਨੂੰ ਜਾਣਦੇ ਸੀ, ਸਾਨੂੰ ਤਾਂ ਘੱਟ ਜਾਣਦੇ ਸੀ, ਉਹ ਤੁਸੀਂ ਉਹ ਕਰਿਆ ਤਾਂ ਇੱਧਰ ਰੱਖ ਕੇ ਖੁਸ਼ ਸੀਗੇ ਸਾਡੇ ਉਹਨਾਂ ਨੂੰ। ਅੱਛਾ ਬਾਕੀ ਵੇਖ ਨਹੀਂ ਇਹਦੇ ਚ ਆਏ ਵੀ ਇਹ ਤਾਂ 2,00,000 ਰੁਪਇਆ ਗੱਡੀ ਦਾ ਦਿਓਗੇ ਉਹ ਠੀਕ ਹੈ, ਤੇ ਜੇ ਤੁਸੀਂ ਆ ਸਮਾਨ ਸਮੂਨ ਆ ਜਿਹੜਾ ਕੋਈ ਦੇਣਾ ਹੈ, ਇਹ ਫਰਿੱਜ ਵੱਡਾ ਆਖਿਆ ਸੀ ਉਹਨਾਂ ਨੂੰ ਕਿ ਫਰਿੱਜ ਸਾਡਾ ਖਰਾਬ ਹੋਇਆ ਪਿਆ ਤੇ ਵੱਡਾ ਦੇ ਦਿਓ, ਤੇ ਦੂਜਾ ਜਿਹੜਾ ਕੂਲਰ ਕਾਲਰ ਤੇ ਆ ਮਸ਼ੀਨ ਆ ਸਾਡੀ ਹੈਗੀ ਹੈ ਇਹਦੇ ਵੱਟੇ ਐਂ ਆਖਿਆ ਸੀ। ਅੱਛਾ ਹਾਂ ਉਹ ਤੁਸੀਂ ਆਪ ਦੇਖ ਲਓ ਹੁਣ ਸੋਚ ਲਓ। ਚਲੋ ਕੋਈ ਗੱਲ ਨੀ ਕਰਦਾ ਹੈ।